अस्सलाम वालेकुम जी, की हाल चाल है जी। मैं राणा एजाज जी, तुहानू पता है जी, बड़े चिर तो बचपना तो जदों बिल्कुल हालात फारक सीगे उदों तो बस एक ख्वाहिश सी कि अल्लाह पाक ये है कि मेरे हथों कोई लंगर का कोई मामला चला लवे तो उहदी मेहरबानी है। तो वह बड़ी अल्लाह पाक ने ख्वाहिश जिहड़ी है पूरी की। यह जिहड़ी जगह बनाई है ना जी, आपां कोई भी बंदा किते भी इहनू डेरा ना कवे जी, ये असल च लंगर खाना बने है। तो उहदी अज पहली कड़ी है, यह आपां पतीला लिआंदा है जी। इस पंज देगां चौलां दीआं पै जांदीआं, पंज देगां पक्कीआं होण ना, तो ये पा दईए तो पूरीआं हुंदीआं ने। तो अल्लाह खैर करे तो सिलसिला एक शुरू कर रहे हैं। तो कोशिश ये है, मेरी ख्वाहिश ये है, मैं राती भी अल्लाह को दुआ की सी है कि अल्लाह पाक कोई ऐसा सिलसिला कर दे कि मेरा दिल करता है कि इतने न पूरा साल तीन टाइम लंगर चलिया करे। तो मैं अल्लाह नूं कहा सी, अल्लाह ऐसा जिहड़ा वक्त है ना उहनूं लाया तौफीक दे दे मैनूं कि मैं यह जिहड़ा सारा मामला है वो कर लवा। तो अल्लाह नूं एक होर भी गल कही सी कि मैं इहनूं इदां नहीं करना कि जी ओ मतलब कि मैं अल्लाह नूं कहा कि मैं लोगों नूं रिक्वेस्ट नहीं जिंदगी च करनी कदी भी, तो वो तेरे कोल ही सारी रिक्वेस्ट मेरी रहेगी। तू डायरैक्टो डायरैक्ट ही कम रखना है, विच बंदा नहीं होर पाउणा। तो वह बस उस सिलसिले की एक कड़ी है। तो इंशाल्लाह यह सिलसिला करन जा रहे हैं, बस दुआ करना जी। चीनी सब तो पहले आपां आओ जी, यह जी चीनी जा रही है जी, 20 किलो चीनी जा रही है जी। यह गई जी 20 किलो चीनी। तो लियाओ लियाओ पानी जी, लियाओ बिस्मिल्ला, सुटो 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 सुटो, आ जाओ आ जाओ आ जाओ आ जाओ आ जाओ, लियाओ जी। अमन ना ढक्कन फड़, इधर आ जा, सुटी जाओ जी पानी। ऐ जी पाई जाओ जी, पाई जाओ पाई जाओ पाई जाओ। चलो जी पाई जाओ जी पानी। ऐ पहली शै पै गई है जी 20 किलो चीनी। ये अज बनेगा जी शरबत, अल्लाह खैर करे। ए सैलाब देखता हूँ तो आता है ये ख्याल, पानी भटक रहा है तलाशे हुसैन में। ए वही सिलसिला है जी। तो आप मज़ेदार अज शरबत जड़ा आ वो बनावांगे। तो तुसी भी कोशिश करो कि जिन्ना जिन्ना भी जो जो भी मामला हो सकता है, गर्मियां आ गई हैं, चिड़ियां दे पानी तो लैके ना चिड़ियां दे खाने तो लैके ते बंदियां दे खाने तक जिथे जिथे भी जेदी जेदी भी तौफीक है, अपने हिसाब नाल हर बंदे नूं करना चाहिए। तो जरूरी है, बहुत जरूरी है। लियाओ जी लियाओ, सुटी जाओ सुटी जाओ। एक च किन्ना किन्ने लीटर होंदा है? 20 लीटर। अच्छा जी, तो यह हुण किन्नियां पै गईयां ने जी? 5वीं पै गई है। आ 6वीं चली है जी हुण। 6वीं दा मतलब है 120 लीटर। 120 लीटर बस, बाकी बर्फ पै के हो जाएगा। पा दिओ पूरा है। लो जी 120 लीटर जिहड़ा पानी है वह इहदे च पै गया है जी। ते लो जी 20 किलो पै गई है चीनी। ते
ਇਹ ਹੁਣ ਲਾਲ ਸ਼ਰਬਤ ਆ ਇਹਦੇ ਜਿਹੜੇ ਰੈਪਰ ਸੀ ਉਹ ਲਾਤੇ ਆ ਕਿਉਂਕਿ ਫਿਰ ਉਹ ਜਰਾ ਮਾਮਲਾ ਹੋ ਜਾਂਦਾ ਇਹ 2.5 ਲੀਟਰ ਦੀ ਬੋਤਲ ਹੈ ਜੀ ਲਾਲ ਸ਼ਰਬਤ ਦੀ ਇਹ 2.5 ਲੀਟਰ ਦੀਆਂ ਆਪਾਂ ਇਹ 'ਚ ਪਾਉਣੀਆਂ ਨੇ 4 ਬੋਤਲਾਂ ਜੀ ਯਾਨੀ ਕਿ 10 ਲੀਟਰ ਜਿਹੜਾ ਆ ਉਹ ਆਪਾਂ ਲਾਲ ਸ਼ਰਬਤ ਪਾ ਦੇਣਾ ਇਹ 'ਚ ਇਹ ਆ ਕਿ ਇਹ ਸਮਝ ਲਓ ਤੁਹਾਡੇ ਵਾਸਤੇ ਨੁਸਖਾ ਹੀ ਤਿਆਰ ਹੋ ਰਿਹਾ ਕਿ ਤੁਹਾਨੂੰ ਵੰਡ ਦੀ ਜਿਹੜੀ ਹੈ ਉਹ ਸਮਝ ਆ ਜਾਏਗੀ ਕਿ ਕਿੰਨੀ ਸ਼ੈ ਪਾਉਣੀ ਹੈ ਅਤੇ ਬਿਸਮਿਲ੍ਲਾ ਰਹਿਮਾਨ ਰਹੀਮ ਲਓ ਜੀ ਇਹ ਜਾ ਰਹੀਆਂ ਜੀ 2.5-2.5 ਲੀਟਰ ਵਾਲੀਆਂ ਇਹ ਦੂਸਰੀ ਪੈ ਗਈ ਹੈ ਜੀ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਮਤਲਬ ਕਿ ਅੱਜ ਮੇਰਾ ਖਿਆਲ ਹੈ ਕਿ ਕੋਈ 45 ਦੇ ਏੜ ਗੇੜ ਸ਼ਾਇਦ ਹੋਵੇ ਗਰਮੀ ਜਿਹੜੀ ਹੈ ਲਓ ਜੀ 4 ਮਗਜ਼ 1 ਕਿਲੋ ਆਪਾਂ ਪਾਵਾਂਗੇ 4 ਮਗਜ਼ ਜੀ ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ ਸਾਰੇ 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 ਪਾ ਦਿਓ ਸਾਰੇ 1 ਕਿਲੋ 4 ਮਗਜ਼ ਜੀ ਆਹ ਦੇਖੋ ਜੀ ਸਾਫ ਸੁਥਰੇ ਮਗਜ਼ ਨੇ ਇਹ ਪੈਣਗੇ 1 ਕਿਲੋ ਜੀ ਆ ਗਏ ਜੀ ਇਹ ਸਮਝ ਲਓ ਤੁਸੀਂ ਇਹ ਸ਼ਰਬਤ ਨਹੀਂ ਬਣ ਰਿਹਾ ਦਵਾਈ ਬਣ ਰਹੀ ਸਮਝ ਲਓ ਲਿਆਓ ਜੀ ਅੱਛਾ ਜੀ ਆਹ ਤੁਖਮੇ ਬਲੰਗੂ ਉਹ ਜਿਹੜੇ ਕਾਲੇ ਕਾਲੇ ਜੇ ਪਤਾ ਨਹੀਂ ਅੰਗਰੇਜ਼ੀ 'ਚ ਇਹਨੂੰ ਕਿਹੜੇ ਸੀਡਸ ਕਹਿੰਦੇ ਨੇ ਨਹੀਂ ਚੀਆ ਸੀਡ ਹੋਰ ਹੁੰਦੇ ਨੇ ਚੀਆ ਨਹੀਂ ਹੈਗੇ ਲੇਕਿਨ ਇਹ ਉਹ ਬਲੰਗੂ ਜਿਹੜਾ ਹੁੰਦਾ ਜਿਹੜਾ ਸ਼ਰਬਤ 'ਚ ਪੈਂਦਾ ਹੁੰਦਾ ਤੁਖਮੇ ਬਲੰਗੂ ਇਹ ਪਏਗਾ ਜੀ 1 ਕਿਲੋ ਮਤਲਬ ਕਿ 120 ਲੀਟਰ ਪਾਣੀ 120 ਲੀਟਰ ਪਾਣੀ 'ਚ 1 ਕਿਲੋ ਪੈ ਗਿਆ ਜਨਾਬ 4 ਮਗਜ਼ ਆਹ 1 ਕਿਲੋ ਜਾ ਰਿਹਾ ਤੁਖਮੇ ਬਲੰਗੂ ਜੀ ਯਾਨੀ ਕਿ ਫੁੱਲ ਭਲਵਾਨ ਬਣਾਉਣ ਵਾਲਾ ਕੰਮ ਆ ਭਲਵਾਨ ਬਣਾਉਣ ਵਾਲਾ ਸ਼ਰਬਤ ਨਹੀਂ ਹੈਗਾ ਅੱਛਾ ਜੀ ਅੱਗੇ ਜੀ ਅਸੀਂ ਲਓ ਜੀ ਲਿਆਓ ਉਹ ਵੀ ਬਦਾਮ ਸੁੱਟੋ ਵਿੱਚ ਆਹ ਹੁਣ 1 ਕਿਲੋ ਬਦਾਮ ਨੇ ਅਤੇ ਕੁੱਟੇ ਹੋਏ ਬਦਾਮ ਆ ਕੁੱਟੇ ਹੋਏ ਦਾਦੜੇ ਹੋਏ ਆ ਸਮਝ ਲਓ ਕੁੱਟੇ ਹੋਏ ਨਹੀਂ ਹੈਗੇ ਦਾਦੜੇ ਹੋਏ ਆ ਇਹ ਦੇਖੋ ਕਿੱਦਾਂ ਦੇ ਪੀਸ ਆ ਕਿਲੋ ਜਾਣਗੇ ਜੀ ਇਹਦੇ 'ਚ ਬਦਾਮ ਇਹ ਹੈ ਠੀਕ ਹੋ ਗਿਆ ਜੀ ਹਾਂਜੀ ਸ਼ਵਾਲ ਸਾਹਿਬ ਬਣ ਰਿਹਾ ਜੀ ਫੁਲਾਦ ਹਾਂਜੀ ਫੁੱਲ ਫੁਲਾਦੀ ਕੰਮ ਬਣ ਰਿਹਾ ਜੀ ਕਿਆ ਨਹੀਂ ਨਹੀਂ ਹਰ ਸ਼ੈ 120 ਲੀਟਰ ਪਾਣੀ ਹੈ ਜੀ 20 ਕਿਲੋ ਚੀਨੀ ਹੈ ਜੀ ਆਹ ਲਾਲ ਸ਼ਰਬਤ ਦੀ 2.5-2.5 ਲੀਟਰ ਦੀਆਂ 4 ਬੋਤਲਾਂ ਜੀ 2 ਕਿਲੋ ਨਿੰਬੂ ਪੈਣਗੇ 1 ਕਿਲੋ ਛਿਲਕਾ ਜਾਏਗਾ ਜੀ 1 ਕਿਲੋ ਕਤੀਰਾ ਗੂੰਜ ਜਾਏਗਾ ਜੀ ਮੈਂ ਕਹਿੰਦਾ ਹਰ ਸ਼ੈ ਓਕੇ ਠੀਕ ਹੈ ਨਾ ਜੀ ਭਲਵਾਨੀ ਵਾਲਾ ਕੰਮ ਵੀ ਹੈ ਅਤੇ ਮੈਂ ਕਹਿੰਦਾ ਇਹ ਜਿਗਰ ਓਕੇ ਹਰ ਸ਼ੈ ਓਕੇ ਹਕੀਮਾਂ ਵਾਲੇ ਨੁਸਖੇ ਨੇ ਮਤਲਬ ਇੱਕ ਸ਼ਰਬਤ ਹੁੰਦਾ ਨਾ ਵੈਸੇ ਹੀ ਸਾਦਾ ਜਿਹਾ ਕਿ ਬਸ ਉਹ ਲਾਲ ਸ਼ਰਬਤ ਬਣਾ ਲਿਆ ਇਹ ਲਾਲ ਸ਼ਰਬਤ ਨਹੀਂ ਹੈਗਾ ਅਤੇ ਇਹ ਤਾਂ ਹੈਗਾ ਆ ਜਨਾਬ ਸਿਰਫ ਤਾਕਤ ਵਾਲਾ ਸੌਦਾ ਬਿਸਮਿਲ੍ਲਾ ਜੀ ਬਿਸਮਿਲ੍ਲਾ ਜੀ ਬਿਸਮਿਲ੍ਲਾ ਜੀ ਬਿਸਮਿਲ੍ਲਾ ਜੀ ਸੁੱਟੋ ਜੀ ਬਿਸਮਿਲ੍ਲਾ ਜੀ ਆਹ ਲਓ ਜੀ ਕਿੰਨੀ ਹੈ ਜੀ ਬਰਫ਼ ਇਹ 2 ਪੱਟੀਆਂ 2 ਹੋਰ ਲਿਓ ਯਾਨੀ ਕਿ ਇਹਦੇ ਵਿੱਚ 1/2 ਬਲਾਕ ਜੀ ਇਹ ਜੀ ਨਿੰਬੂ ਜਾਣਗੇ ਜੀ 2 ਕਿਲੋ 2 ਕਿਲੋ ਵਿੱਚ ਜਾਣਗੇ ਨਿੰਬੂ ਨਿੰਬੂ ਨਿਰਾ ਮਤਲਬ ਕਿ ਵਿਟਾਮਿਨ ਸੀ ਹੈ ਹਾਂ ਉਹਦੀ ਵਜ੍ਹਾ ਇਹ ਆ ਕਿ ਨਿੰਬੂ ਸਭ ਤੋਂ ਵੱਡੀ ਗੱਲ ਇਹ ਕਿ ਇਹਦਾ ਅੱਜ ਕੱਲ੍ਹ ਤਾਂ ਬੜਾ ਕੰਮ ਹੋ ਰਿਹਾ ਨਾ ਕਿ ਜਿਸ ਬੰਦੇ ਦੇ ਅੰਦਰ ਰੋਜ਼ਾਨਾ ਇੱਕ ਨਿੰਬੂ ਜਾਂਦਾ ਨਾ ਜੀ ਉਹ ਤਾਂ ਚਰਬੀ ਨਹੀਂ ਆ ਸਕਦੀ ਹਾਂ ਹਾਂਜੀ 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 ਉਹ ਤਾਂ ਚਰਬੀ ਨਾਮੀ ਕੋਈ ਚੀਜ਼ ਨਹੀਂ ਆ ਸਕਦੀ ਜੀ
ਲਿਆਓ ਜੀ ਲਿਆਓ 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 ਜੀ। ਅੱਛਾ ਜੀ ਇਹ ਆ ਗਈਆਂ ਜੀ ਦੋ ਪੱਟੀਆਂ ਹੋਰ ਆ ਗਈਆਂ ਹੈ ਜੀ। ਚਲੋ ਲਓ ਜੀ ਹੁਣ ਜਾ ਰਿਹਾ ਜੀ ਗੂੰਦ ਕਤੀਰਾ। ਅਸੀਂ ਕੋਈ ਸ਼ੈ ਛੱਡਣੀ ਨਹੀਂ ਹਕੀਮਾਂ ਵਾਲੀ ਜਿਹੜੀ ਨਾ ਪਾਈਏ ਇਹ 'ਚ। ਇਹ ਪਾਊਡਰ ਕੀਤਾ ਗੂੰਦ ਕਤੀਰਾ ਜੀ, ਮਤਲਬ ਕਿ ਇੱਕ ਵਾਰੀ ਜਿਹੜਾ ਜਿਹੜਾ ਪੀਏਗਾ ਨਾ ਉਹ ਭਲਵਾਨ ਹੀ ਬਣੇਗਾ। ਇੱਕ ਵਾਰੀ ਅਖੀਰ ਕਰ ਦੇਣੀ ਹੈ ਕਿ ਬਈ ਇੱਦਾਂ ਦਾ ਸ਼ਰਬਤ ਜਿਹੜਾ ਨਾ ਉਹ ਵਰਲਡ 'ਤੇ ਕਿਤੇ ਨਹੀਂ ਹੈਗਾ। ਦੁਨੀਆ ਦਾ ਸਭ ਤੋਂ ਤਕੜਾ ਸ਼ਰਬਤ, ਇਹ ਪਿਆਸ ਬੁਝਾਉਣ ਵਾਲਾ ਨਹੀਂ ਹੈਗਾ, ਇਹ ਤਗੜੇ ਕਰਨ ਵਾਲਾ, ਭਲਵਾਨ ਬਣਾਉਣ ਵਾਲਾ। ਲਓ ਜੀ ਇੱਕ ਕਿਲੋ ਜਾਏਗਾ ਛਿਲਕਾ ਈਸਬ ਗੋਲ, ਈਸਬ ਗੋਲ ਅਤੇ ਕੁਛ ਨਾ ਫੋਲ। ਇਹ ਜਾਏਗਾ ਜੀ ਇੱਕ ਕਿਲੋ ਛਿਲਕਾ। ਇਹਦੀ ਸਭ ਤੋਂ ਵੱਡੀ ਫਾਇਦੀ ਹੈ ਅਤੇ ਮੇਰੇ ਖਿਆਲ ਕਬਜ਼ ਲਓ, ਮੈਂ ਕਹਿੰਦਾ ਜੀ ਇਹ ਕਬਜ਼ ਵਾਸਤੇ ਬਹੁਤ ਅੱਛਾ ਹੈ, ਠੰਡਾ ਹੁੰਦਾ ਹੈ ਜਿਗਰ ਵਾਸਤੇ, ਜਿਗਰ ਮੇਦੇ ਵਾਸਤੇ। ਲਓ ਜੀ ਇਹ ਹਕੀਮ ਰਾਣਾ ਏਜਾਜ਼, ਰਾਣਾ ਏਜਾਜ਼ ਸਾਹਿਬ, ਹੁਣ ਹਿਕਮਤ ਸ਼ੁਰੂ ਹੋ ਗਈ ਜੀ ਸਾਡੇ ਵੱਲੋਂ। ਮੈਂ ਕਹਿੰਦਾ ਗਲੇਸ਼ੀਅਰ ਐਂਟਾਰਕਟਿਕਾ, ਆਹੋ ਜਿਹੜਾ ਟਾਈਟੈਨਿਕ ਵਾਲੇ ਕੀ ਉਹਨੂੰ ਕਹਿੰਦੇ ਹੁੰਦੇ ਆ, ਆਈਸਬਰਗ, ਆਈਸਬਰਗ। ਲਓ ਜੀ ਇਹ ਫੁਲਾਦੀ ਨੁਸਖਾ ਜਿਹੜਾ ਹੈ ਜੀ। ਇਸ਼ਵਾਕ ਸਾਹਿਬ ਦੱਸੋ ਹੁਣ ਇੰਜ ਦਾ ਸ਼ਰਬਤ ਬਣਿਆ ਹੋਣਾ ਕਿਤੇ? ਹਾਂਜੀ ਐਵੇਂ ਸ਼ਰਬਤ ਬਣਾਈ ਜਾਂਦੇ ਮਾੜਾ ਮਾੜਾ ਜਿਹੜਾ, ਹਾਂਜੀ ਇਹਨੂੰ ਕਹਿੰਦੇ ਸ਼ਰਬਤ। ਹਾਂਜੀ ਇਹ ਹੈਗਾ ਭਲਵਾਨੀ ਸ਼ਰਬਤ, ਇਹ ਸਰਦਾਈ ਹੈ, ਸਰਦਾਈ ਹੈ ਸਰ, ਬਸ ਬਾਕੀ ਤਾਂ ਸਾਰਾ ਸਰਦਾਈ ਵਾਲਾ ਮਾਮਲਾ ਹੀ ਹੈ ਨਾ। ਮਤਲਬ ਕਿ ਬਦਾਮ ਪੈ ਗਏ ਆ ਵਿੱਚ, ਚਾਰੋਂ ਮਗਜ਼ ਪੈ ਗਏ ਆ ਵਿੱਚ, ਜਨਾਬ ਛਿਲਕਾ ਪੈ ਗਿਆ ਆ। ਲਓ ਇਸ ਕਿਸਮ ਦਾ ਨਿਜ਼ਾਮ, ਕੰਮ ਤਾਂ ਵੇਖੋ ਤੁਸੀਂ ਜ਼ਰਾ। ਲਓ ਜੀ ਕਰੀਏ ਫਿਰ ਬਿਸਮਿਲ੍ਲਾ ਜੀ। ਲਓ ਜੀ ਪਾ ਦਿਓ ਨਿੰਬੂ ਸਾਰੇ। ਬਾਹਰ ਦੇ ਕੀ ਹਾਲਾਤ ਨੇ? ਬਾਹਰ ਦੇ ਹਾਲਾਤ ਚੈੱਕ ਕਰਕੇ ਆਓ ਜ਼ਰਾ, ਆਵਾਮ ਦੇ ਜਾਓ ਜੀ ਚੈੱਕ ਕਰਕੇ ਆਓ, ਬਾਹਰ ਦੇ ਹਾਲਾਤ ਚੈੱਕ ਕਰਕੇ ਆਓ ਜ਼ਰਾ, ਸਾਰੇ ਤੋੜੋ ਤੋੜ ਚੈੱਕ ਕਰਕੇ ਆਓ ਕੀ ਹਾਲਾਤ ਚੱਲ ਰਹੇ ਜੀ, ਕਿੱਥੇ ਤੱਕ ਨੇ ਹਾਲਾਤ। ਆਓ ਜੀ ਆਓ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ। ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ। ਅੱਗੇ ਕਰੋ ਜੀ ਬਾਬਾ ਜੀ, ਚਲੋ ਜੀ ਆ ਥੋੜ੍ਹਾ ਜਿਹਾ ਇਹਦੇ ਥੱਲੇ ਕੋਈ ਚੀਜ਼ ਰੱਖੋ ਯਾਰ। ਚਲੋ ਜੀ ਚਲੋ ਜੀ ਚਲੋ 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 ਓਕੇ ਕਰੋ। ਲਓ ਜੀ ਅੱਲਾ ਦੀ ਮਿਹਰਬਾਨੀ ਨਾਲ ਸਾਰਾ ਨਿਜ਼ਾਮ ਹੋ ਗਿਆ। ਆਪਣੇ ਆਪਣੇ ਇਲਾਕਿਆਂ 'ਚ, ਆਪਣੇ ਆਪਣੇ ਪਿੰਡਾਂ 'ਚ, ਆਪਣੀਆਂ ਆਪਣੀਆਂ ਗਲੀਆਂ 'ਚ ਕੋਸ਼ਿਸ਼ ਕਰੋ ਕਿ ਜਿੰਨਾ ਵੀ ਰੱਬ ਦੀ ਮਖਲੂਕ ਦੀ ਖਿਦਮਤ ਜਿਹੜੀ ਹੈ ਉਹ ਹੋ ਸਕੇ। ਇੱਕ ਜੁਮਲਾ ਆ ਕਹਿੰਦੇ ਜੀ ਰੱਬ ਦਿੰਦਿਆਂ ਨੂੰ ਦਿੰਦਾ, ਉਹ ਪਹਿਲੇ ਤੁਹਾਨੂੰ ਦੇਣਾ ਪੈਣਾ, ਪਹਿਲੇ ਤੁਸੀਂ ਆਪਣਾ ਨਿਜ਼ਾਮ ਚਲਾਓ, ਰੱਬ ਦੀ ਰਾਹ ਚਲਾਓ,
ਤੁਹਾਡੇ ਕੋਲ ਜਿਹੜਾ ਵੀ ਤਰੀਕਾਕਾਰ ਆ ਜਿਸ ਵੀ ਤਰੀਕੇਕਾਰ ਨਾਲ ਇਹ ਹੈ ਕਿ ਰੱਬ ਦੀ ਮਖਲੂਕ ਦੀ ਜਿਹੜੀ ਖਿਦਮਤ ਹੈ ਉਹ ਹੋਣੀ ਚਾਹੀਦੀ ਹੈ ਮੇਰੇ ਵਾਸਤੇ ਦੁਆ ਕਰਨਾ ਕਿ ਅੱਲਾ ਪਾਕ ਮੈਨੂੰ ਇੰਨੀ ਤੌਫੀਕ ਦੇਵੇ ਕਿ ਇਹ ਸਿਲਸਿਲਾ 24 ਘੰਟੇ ਚੱਲੇ ਮੇਰੀ ਖਾਹਿਸ਼ ਹੈ ਕਿ ਮੈਂ ਇਹਨੂੰ 24 ਘੰਟੇ 'ਤੇ ਲਿਜਾਣਾ ਚਾਹੁੰਦਾ ਹਾਂ ਅਤੇ ਜਿੱਦਾਂ ਮੈਂ ਵੀਡੀਓ ਦੇ ਸ਼ੁਰੂ 'ਚ ਕਿਹਾ ਸੀਗਾ ਕਿ ਕਦੀ ਵੀ ਆਹ ਜਿਹੜਾ ਆਹ ਜਿਹੜੀ ਬਿਲਡਿੰਗ ਬਣਾਈ ਹੈ ਇਹਨੂੰ ਕਦੀ ਵੀ ਜਿਹੜਾ ਆ ਉਹ ਤੁਸੀਂ ਡੇਰੇ ਦਾ ਨਾਂ ਨਹੀਂ ਦੇਣਾ ਇਹ ਇੱਕ ਲੰਗਰਖਾਨਾ ਹੈ ਕਿਉਂਕਿ ਡੇਰੇ ਜਿਹੜੇ ਹੁੰਦੇ ਨਾ ਜੀ ਡੇਰੇ ਤਾਂ ਹੁੰਦੇ ਚੌਧਰੀਆਂ ਦੇ ਡੇਰੇ ਹੁੰਦੇ ਸਿਆਸਤਦਾਨਾਂ ਦੇ ਡੇਰੇ ਹੁੰਦੇ ਆ ਵੱਡੇ ਲੋਕਾਂ ਦੇ ਅਸੀਂ ਮਾੜੇ ਲੋਕ ਹਾਂ ਅਸੀਂ ਗਰੀਬ ਲੋਕ ਹਾਂ ਸਾਡੇ ਇਹ ਲੰਗਰਖਾਨੇ ਹੀ ਨੇ ਜੀ ਅਤੇ ਉਹ ਸਾਡੀ ਇੰਨੀ ਔਕਾਤ ਨਹੀਂ ਹੈਗੀ ਅਸੀਂ ਕਿਹੜਾ ਕੋਈ ਇੱਦਾਂ ਦੇ ਬੰਦੇ ਹਾਂ ਕਿ ਜਿਨ੍ਹਾਂ ਨੇ ਪੰਚਾਇਤਾਂ ਕਰਨੀਆਂ ਹੈ ਜਾਂ ਲੋਕਾਂ ਨੇ ਸਾਡੇ ਕੋਲ ਇਕੱਠੇ ਹੋਣਾ ਹੈ ਅਸੀਂ ਮਾੜੇ ਹਾਂ ਸਾਡਾ ਮਾੜਿਆਂ ਨਾਲ ਹੀ ਮਾਮਲਾ ਹੈ ਸਾਡੇ ਮਾੜਿਆਂ ਨਾਲ ਹੀ ਸਾਡਾ ਸਿਲਸਿਲਾ ਹੈ ਤੋ ਇੱਕ ਮਾੜਾ ਜਿਹਾ ਇੱਕ ਸਿਸਟਮ ਬਣਾਇਆ ਹੈ ਅਤੇ ਉਹ ਸਿਸਟਮ ਇਸ ਵਾਸਤੇ ਬਣਾਇਆ ਹੈ ਕਿ ਇਹ ਜਦੋਂ ਤੱਕ ਮੇਰੀ ਨਸਲ ਅੱਗੇ ਚੱਲੇ ਮੇਰੇ ਬੱਚੇ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਅੱਗੇ ਤੋਂ ਅੱਗੇ ਇਹ ਜਿਹੜਾ ਸਿਲਸਿਲਾ ਹੈ ਇਹ ਮੇਰੇ ਤੋਂ ਬਾਅਦ ਵੀ ਹਮੇਸ਼ਾ ਹੀ ਇੱਦਾਂ ਹੀ ਚੱਲਦਾ ਰਹੇ ਇੱਕ ਸ਼ੁਰੂਆਤ ਕੀਤੀ ਹੈ ਮੈਂ ਇੱਕ ਲੰਗਰਖਾਨੇ ਦੀ ਅਤੇ ਮੈਨੂੰ ਉਮੀਦ ਹੈ ਇਨਸ਼ਾਅੱਲਾ ਅੱਲਾ ਪਾਕ ਰਹਿਮਤ ਰੱਖੇ ਅਤੇ ਹਮੇਸ਼ਾ ਹੀ ਇੱਦਾਂ ਚੱਲਦਾ ਰਹੇ ਅੱਲਾ ਪਾਕ ਤੁਹਾਡੇ ਬੱਚਿਆਂ ਦੀ ਖੈਰ ਕਰੇ ਅੱਲਾ ਪਾਕ ਮੇਰੀ ਧੀ ਰਾਣੀਆਂ ਦੀ ਖੈਰ ਕਰੇ ਅੱਲਾ ਪਾਕ ਮੇਰੇ ਬਾਬਿਆਂ ਦੀ ਖੈਰ ਕਰੇ ਮੇਰੀ ਮਾਈਆਂ ਦੀ ਖੈਰ ਕਰੇ ਅੱਲਾ ਪਾਕ ਤੁਹਾਡੇ ਘਰਾਂ ਨੂੰ ਬਿਮਾਰੀਆਂ ਤੋਂ ਦੂਰ ਰੱਖੇ ਅੱਲਾ ਪਾਕ ਤੁਹਾਡੇ ਘਰਾਂ ਨੂੰ ਕੇਸਾਂ ਤੋਂ ਦੂਰ ਰੱਖੇ ਜੇ ਕੋਈ ਬਿਮਾਰ ਹੈ ਤਾਂ ਅੱਲਾ ਪਾਕ ਉਹਨੂੰ ਸ਼ਿਫਾ ਦੇਵੇ ਜਿਉਂਦੇ ਰਹੋ ਮੇਰੇ ਵਾਸਤੇ ਦੁਆ ਕਰਨਾ ਸੁਣੇ ਰੱਬ ਦੇ ਹਵਾਲੇ